ਲੈ ਦਰਬਾਰ ਦੀ ਗੱਦੀ ਨਸ਼ੀਨ ਸਾਈਂ ਜੀ ਅਮਰੀਕ ਸ਼ਾਹ ਜੀ ਰਤਨ ਪ੍ਰਕਾਸ਼ ਜੀ ਪ੍ਰਧਾਨ ਜੀ ਦਰਬਾਰ ਦੀ ਪ੍ਰਬੰਧਕ ਕਮੇਟੀ ਦੇ ਉਪ ਪ੍ਰਧਾਨ ਪੱਪੂ ਜੀ ਇਹ ਇੱਕ ਐਸੀ ਜਗ੍ਹਾ ਡੇਰੇ ਲਾਏ ਨੇ ਅੱਲਾ ਦੇ ਵਲੀਆਂ ਨੇ ਕਿ ਜਿੱਥੇ ਦੋ ਜ਼ਿਲ੍ਹਿਆਂ ਦਾ ਨਹੀਂ ਬਲਕਿ ਦੋ ਸੂਬਿਆਂ ਦਾ ਮਿਲਾਪ ਕਰਾਇਆ ਹੋਇਆ ਪੰਜਾਬ ਦਾ ਅਤੇ ਹਿਮਾਚਲ ਪ੍ਰਦੇਸ਼ ਦਾ ਤਾੜੀਆਂ ਤਾੜੀਆਂ ਹਾਂ ਆਪਾਂ ਮਿਲਣ ਤੇ ਹੀ ਸ਼ੁਰੂ ਕਰਦੇ ਹਾਂ ਕਵਾਲੀ ਮਿਲ ਗਿਆ ਮਾਹੀ ਰੰਗਲਾ ਰੰਗਲੀ ਬਣਾਤੀ ਸੁਣਨੀ ਸੇਜ ਵੇ ਰੰਗ ਦੀ ਸਫੇਦ ਚੁਨਰੀ ਆ ਸਰ ਰੱਬ ਨੇ ਮਿਲਾਇਆ ਰੰਗ ਰੇਜ ਵੇ ਮੇਰੇ ਤੋਂ ਪਹਿਲਾਂ ਤੁਸੀਂ ਬੜੇ ਵੱਡੇ ਵੱਡੇ ਫਨਕਾਰ ਸਟਾਰ ਕਲਾਕਾਰ ਸੁਣੇ ਆ ਤੇ ਮੈਂ ਤੇ ਖਾਕ ਸਾਹਿਬ ਤੁਹਾਡਾ ਗੁਲਾਮ ਆ ਇਹਨਾਂ ਦਰਬਾਰਾਂ ਦਾ ਸੇਵਾਦਾਰ ਹਾਂ ਅੱਜ ਇੰਤਜ਼ਾਰ ਕਾਫੀ ਕਰਨਾ ਪਿਆ ਮੈਨੂੰ ਪਤਾ ਨਹੀਂ ਸੀ ਇੰਨਾ ਲੇਟ ਹੋਏਗਾ ਪ੍ਰੋਗਰਾਮ ਪਰ ਤੁਹਾਡਾ ਪਿਆਰ ਸਤਿਕਾਰ ਹੈ ਚਲੋ ਅਗਰ ਮੈਂ ਬੈਠਾ ਤੇ ਤੁਸੀਂ ਵੀ ਬੈਠੇ ਹੋ ਇੱਕ ਵਾਰੀ ਤਾੜੀਆਂ ਆਪਣੇ ਨਾਂ ਤੇ ਕਿ ਤੁਸੀਂ ਵੀ ਆਪਣਾ ਪਿਆਰ ਦੇਣ ਲਈ ਵਿਰਾਜਮਾਨ ਹੋ ਬੈਠੇ ਹੋ ਸਾਰੇ ਦੋਨਾਂ ਸਟੇਟਾਂ ਦੇ ਪ੍ਰਸ਼ਾਸਨ ਦਾ ਔਰ ਪੁਲਿਸ ਕਰਮਚਾਰੀਆਂ ਦਾ ਸ਼ੁਕਰੀਆ ਅਦਾ ਕਰਦੇ ਹਾਂ ਹਿਮਾਚਲ ਵਾਲਿਆਂ ਦਾ ਵੀ ਤੇ ਪੰਜਾਬ ਵਾਲਿਆਂ ਦਾ ਵੀ ਇਹਨਾਂ ਦੀ ਕੋਈ ਹੱਦ ਨਹੀਂ ਹੁੰਦੀ ਜਿਹੜੇ ਅੱਲਾ ਦੇ ਵਲੀ ਹੁੰਦੇ ਨੇ ਇਹ ਬੇਹੱਦ ਹੁੰਦੇ ਨੇ ਕੋਈ ਕਿਸੇ ਹੱਦ 'ਚ ਨਹੀਂ ਹੁੰਦੇ ਇਹ ਨਾ ਪੰਜਾਬ ਦੇ ਨੇ ਨਾ ਹਿਮਾਚਲ ਦੇ ਨੇ ਇਹ ਸਾਰੇ ਦੇਸ਼ ਦੇ ਨੇ ਪੂਰੀ ਦੁਨੀਆਂ ਦੇ ਹੁੰਦੇ ਆ ਜਿੰਨੇ ਮਹਾਂਪੁਰਸ਼ ਆਏ ਜਿੰਨੇ ਕਦਮ ਚੱਲ ਕੇ ਆਏ ਜਿਹੜੇ ਜਿਹੜੇ ਦਰਬਾਰ ਤੋਂ ਆਏ ਨੇ ਜੀਆਂ ਨੂੰ ਵੈਲਕਮ ਖੁਸ਼ ਆਮਦੀਦ ਲਾਈਵ ਦੇਖ ਰਹੇ ਹੋ ਤੁਸੀਂ ਸਾਰੇ ਦੋ ਤਿੰਨ ਚੈਨਲਾਂ ਤੇ ਲਾਈਵ ਆਈ ਥਿੰਕ ਚੱਲ ਰਿਹਾ ਪੰਜਾਬ ਲਾਈਵ ਟੀਵੀ ਇੱਕ ਤੇ ਰਿੰਕੂ ਸਟੂਡੀਓ ਫਗਵਾੜਾ ਰਿੰਕੂ ਸਟੂਡੀਓ ਪ੍ਰਵਾਹ ਬਹੁਤ ਮਿਹਰਬਾਨੀ ਹੈ ਜੀ ਦੁਆਬਾ ਲਾਈਵ ਤੋਂ ਵੀ ਲਾਈਵ ਚੱਲ ਰਿਹਾ ਦੁਆਬਾ ਟੀਵੀ ਤੋਂ ਵੀ ਲਾਈਵ ਹਨ ਇਹਨਾਂ ਨਾਲ ਵੀ ਇੱਕ ਹੁਣ ਫੈਮਿਲੀ ਵਾਂਗੂ ਕੰਮ ਹੋ ਗਿਆ ਜਿੱਥੇ ਇਹ ਹੁੰਦੇ ਨੇ ਉੱਥੇ ਅਸੀਂ ਹੁੰਦੇ ਜਿੱਥੇ ਅਸੀਂ ਹੁੰਦੇ ਉੱਥੇ ਹੁੰਦੇ ਸੋ ਲਾਈਵ ਦਿਖਾਉਂਦੇ ਤੁਸੀਂ ਘਰ ਘਰ ਬੈਠੇ ਹਨ ਸਰਪੰਚ ਸਾਹਿਬ ਦਾ ਸ਼ੁਕਰਗੁਜ਼ਾਰ ਹਾਂ ਮੈਂ ਜੇਜੋਂ ਪਿੰਡ ਦੇ ਬੜੀ ਖਿਦਮਤ ਕੀਤੀ ਬੜਾ ਮਾਣ ਸਨਮਾਨ ਦਿੱਤਾ ਉਹਨਾਂ ਨੇ ਬੜੀ ਮਿਹਰਬਾਨੀ ਸੋਨੂ ਬੈਂਸ ਤੁਹਾਡੇ ਇਲਾਕੇ ਦਾ ਤੁਹਾਡੇ ਪਿੰਡ ਦਾ DOP ਕੈਮਰਾਮੈਨ ਇਹਦੀ ਵੀ ਮਿਹਰਬਾਨੀ ਹੈ ਹਾਂਜੀ ਕਰ ਦਈਏ ਸ਼ੁਰੂ ਫਿਰ ਆਓ ਬਿਸਮਿਲ੍ਲਾ ਪੜ੍ਹਦੇ ਹਾਂ ਮਾਹੀ ਰੰਗਲਾ ਫਿਰ ਤੁਹਾਡੀਆਂ ਫਰਮਾਇਸ਼ਾਂ ਜਿੱਦਾਂ ਜਿੱਦਾਂ ਵੀ ਬਾਬਾ ਜੀ ਠੀਕ ਹੋ ਸਾਰੇ ਕਿਆ ਬਾਤ ਹੈ ਕਿਆ ਬਾਤ ਹੈ ਬਿਸਮਿਲ੍ਲਾ ਜਿੰਨੀਆਂ ਰੂਹਾਂ ਬੈਠੀਆਂ ਸਾਰੀਆਂ ਹੀ ਤੰਦਰੁਸਤ ਰਹਿਣ
ਹੱਸਦੀਆਂ ਰਹਿਣ, ਇਸੇ ਤਰ੍ਹਾਂ ਚਿਹਰੇ ਮੁਸਕਰਾਉਂਦੇ ਰਹਿਣ ਸਭ ਦੇ। ਆਓ ਜੀ ਮਾਹੀ ਰੰਗਲਾ।
ਸ਼ੁਕਰਗੁਜ਼ਾਰਾਂ ਲੱਖੇ ਹੋਣ ਦਾ ਸਭ ਦਾ। ਮੈਨੂੰ ਭੁੱਲ ਕੇ ਨਸ਼ਾ ਮਾਰਿਆ ਭੁੱਲ ਗਏ।
ਹਾਂਜੀ ਕੀ ਸੁਣਨਾ ਹੁਣ ਕਿਉਂਕਿ ਸਮਾਂ ਜਿਹੜਾ ਹੈ ਤੁਹਾਡੀਆਂ ਫਰਮਾਇਸ਼ਾਂ ਦਾ ਹੀ ਆ ਸਿੱਧਾ ਤੁਹਾਡੀਆਂ ਫਰਮਾਇਸ਼ਾਂ ਦੇ ਚੱਲਦਿਆਂ ਹੁਕਮ ਕਰਦੇ ਜਾਓ ਕਿਹੜੇ ਕਿਹੜੇ ਕਲਾਮ ਸੁਣਨੇ ਆ ਕਿੱਥੋਂ ਸ਼ੁਰੂ ਕਰੀਏ ਹਾਂਜੀ ਮਾਂ ਮਾਂ ਵਾਲਾ ਉਹ ਵੀ ਸੁਣਾਵਾਂਗੇ ਜ਼ਰੂਰ ਪੱਕਾ ਹੋਰ ਉਸ ਤੋਂ ਪਹਿਲਾਂ ਹੈ ਕੁੰਡੀਆਂ ਵੰਗਾਂ ਮਾਵਾਲਾ ਲਾ ਦੀ ਅੱਛਾ ਜੀ ਜੰਗਲ ਮਾਛੀ ਲੈ ਕੇ ਆਓ ਜੀ ਮਾਂ ਤੋਂ ਸ਼ੁਰੂ ਕਰਦੇ
ਰੱਖਦੇ ਜੰਨਤ ਆਪ ਤੁਰ ਕਰ ਆਵੇ ਮਾਵਾਂ ਦੀ ਸਰਦਾਰੀ ਉਹ ਦੋ ਜਗ ਅੰਦਰ ਪਰ ਜੋ ਸਮਝੇ ਸੋ ਪਾਵੇ ਸੜਕੇ ਲੇ ਮੈਂ ਉਜੜੇ ਵੇਖੇ ਜਿਨ੍ਹਾਂ ਨੂੰ ਰੋਜ਼ੀ ਵਤਨ ਛੁਡਾਵੇ ਹੱਥੀ ਤੋਰ ਕੇ ਪੁੱਤਰਾਂ ਨੂੰ ਰੱਬਾ ਮਾਂ ਨਾ ਕਿਸੇ ਦੀ ਮਰ ਜਾਵੇ ਆਪਣੇ ਪੁੱਤ ਨੂੰ ਲੈ ਕੇ ਸੁੱਤੀ ਪਈ ਆ ਅੱਧੀ ਰਾਤ ਦਾ ਵਕਤ ਹੁੰਦਾ ਹੈ ਕਮਰੇ 'ਚ ਕਿਸੇ ਦੇ ਆਉਣ ਦੀ ਆਹਟ ਹੁੰਦੀ ਹੈ ਤੇ ਬੱਚੇ ਦੀ ਅੱਖ ਖੁੱਲ ਜਾਂਦੀ ਹੈ ਬੱਚਾ ਕੀ ਵੇਖਦਾ ਕਮਰੇ 'ਚ ਇੱਕ ਅਜੀਬ ਜਿਹਾ ਬੰਦਾ ਖੜਾ ਭਾਈ ਤੂੰ ਕੌਣ ਹੈ ਅੱਗੋਂ ਆਵਾਜ਼ ਆਉਂਦੀ ਹੈ ਮੈਂ ਮੌਤ ਕੀ ਕਰਨਾ ਤੇਰੀ ਮਾਂ ਦੇ ਮਰਨ ਦਾ ਵਕਤ ਹੋ ਗਿਆ ਉਹਨੂੰ ਲੈ ਕੇ ਜਾਣ ਲਈ ਆਇਆ ਮੇਰੀ ਮਾਂ ਨੇ ਮਰ ਜਾਣਾ ਆਪਣੀ ਮਾਂ ਦੇ ਮਰਨ ਦੀ ਗੱਲ ਸੋਚ ਕੇ ਬੱਚੇ ਦਾ ਕਲੇਜਾ ਜਿਹਾ ਬੈਠ ਕੇ ਉੱਕੀ ਉੱਕੀ ਰੋਂਦਾ ਧੁੱਬਾ ਮਾਰ ਮਾਰ ਕੇ ਰੋਂਦਾ ਕਹਿੰਦਾ ਤੂੰ ਮੇਰੇ ਨਾਲ ਸੌਦਾ ਕਰ ਲੈ ਤੈਨੂੰ ਜਾਨ ਚਾਹੀਦੀ ਹੈ ਜਾਨ ਦੇ ਬਦਲੇ ਜਾਨ ਦੇਣ ਨੂੰ ਤਿਆਰ ਹਾਂ ਤੂੰ ਮੇਰੇ ਨਾਲ ਸੌਦਾ ਕਰ ਲੈ ਤੂੰ ਮੇਰੀ ਜਾਨ ਲੈ ਜਾ ਪਰ ਮੇਰੀ ਮਾਂ ਦੀ ਜਾਨ ਬਖਸ਼ ਲੈ ਫਰਿਸ਼ਤਾ ਜਵਾਬ ਦਿੰਦਾ ਕਹਿੰਦਾ ਪੁੱਤਰ ਲੈਣ ਤੇ ਮੈਂ ਤੈਨੂੰ ਆਇਆ ਸੀ ਪਰ ਤੇਰੀ ਮਾਂ ਨੇ ਸੌਦਾ ਤੇਰੇ ਨਾਲੋਂ ਪਹਿਲਾਂ ਕਰ ਲਿਆ ਆਪਣੀਆਂ ਧੀਆਂ ਆਪਣੇ ਪੁੱਤਰਾਂ ਲਈ ਜ਼ਿੰਦਗੀ ਔਰ ਮੌਤ ਦੇ ਸੌਦੇ ਪਹਿਲਾਂ ਕਰ ਲੈਂਦੀਆਂ ਸਨ ਜਾਂਦੀ ਮਾਂ ਨਾਲ ਕੁਝ ਗੱਲਾਂ ਕਰਦੇ ਜ਼ਰਾ ਤਵੱਜੋ ਕੀ ਕਹਿੰਦਾ
ਸੰਗਤ ਟੀਮ ਪਹੁੰਚੀ ਸਾਰੇ ਹਿਮਾਚਲ ਦੀ ਸੀ। ਮੈਂ ਸਾਰੇ ਹਿਮਾਚਲ ਦਾ ਪੂਰੇ ਪ੍ਰਦੇਸ਼ ਦਾ ਮੈਂ ਸ਼ੁਕਰਗੁਜ਼ਾਰ ਹਾਂ ਜਿਹੜੇ ਦਰਬਾਰ ਦੇ ਨਾਲ ਜੁੜੇ ਹੋਏ ਨੇ। ਹਰ ਲੰਘਦਾ ਵੜਦਾ ਇੱਥੇ ਜ਼ਰੂਰ ਸੱਜਾ ਸਲਾਮ ਕਰਕੇ ਜਾਂਦਾ ਹੋਣਾ। ਜਿੱਥੇ ਮੈਂ ਹਿਮਾਚਲ ਵਾਲਿਆਂ ਦਾ ਸ਼ੁਕਰਗੁਜ਼ਾਰ ਹਾਂ ਉੱਥੇ ਪੰਜਾਬ ਵਾਲਿਆਂ ਦਾ ਵੀ ਸ਼ੁਕਰਗੁਜ਼ਾਰ ਹਾਂ। ਪੰਜਾਬ ਵਾਲੇ ਵੀ ਬਹੁਤ ਮਾਣ ਕਰ ਰਹੇ ਨੇ, ਬੜੀ ਮਿਹਰਬਾਨੀ ਹੈ।
ਜੀਜੂ ਸ਼ਾਹ ਉਹਨਾਂ ਦੇ ਨਾਮ ਤੇ ਵੀ ਤਾੜੀਆਂ ਵਜਾਓ ਜੀਜੂ ਸ਼ਾਹ ਸਰਕਾਰ ਉੱਥੋਂ ਦੇ ਵੀ ਗਤੀਨਸ਼ੀਲ ਸੇਵਾਦਾਰ ਸਾਰੇ ਤੁਸੀਂ ਰਲ ਕੇ ਕਿਤਾਬ ਮੇਲਾ ਦੋਨੋਂ ਇੱਥੇ ਵੀ ਉੱਥੇ ਵੀ ਬਹੁਤ ਵੱਡੀ ਐਗਜ਼ਾਮਪਲ ਹੈ ਬਹੁਤ ਵੱਡੀ ਮਿਸਾਲ ਹੈ ਆਪਣੇ ਆਪ 'ਚ ਪੂਰੇ ਪੰਜਾਬ 'ਚ ਔਰ ਪੂਰੇ ਹਿਮਾਚਲ 'ਚ ਲਾਈਟਾਂ ਪਿੱਛੇ ਲੱਗ ਨਹੀਂ ਸਕਦੀਆਂ ਪੰਡਾਲ 'ਚ ਦੋ ਚਾਰ ਲਾਈਟਾਂ ਲਾਓ ਮੈਂ ਵੀ ਤਾਂ ਵੇਖਣਾ ਚਾਹੁੰਦਾ ਕਿਹੜੀਆਂ ਕਿਹੜੀਆਂ ਰੂਮਾਂ ਬੈਠੀਆਂ ਇਹ ਜਿਹੜਾ ਕਲਾਮ ਮੈਂ ਤੁਹਾਨੂੰ ਸੁਣਾਇਆ ਤੁਸੀਂ ਪਸੰਦ ਕਰਦੇ ਹੋ ਇਹ ਉਸ ਵੇਲੇ ਦੀ ਗੱਲ ਹੈ ਜਦੋਂ ਮਾਂ ਇਸ ਦੁਨੀਆਂ ਤੋਂ ਜਾ ਰਹੀ ਹੈ ਚਲੀ ਗਈ ਚੰਦ ਲੈਣਾ ਇੱਕੋ ਥੋੜ੍ਹੀ ਨਜ਼ਰ ਕਰਦਾ ਕਿ ਇੱਕ ਮਾਂ ਅਤੇ ਪੁੱਤ ਗੱਲਾਂ ਕਰਦੇ ਬੈਠੇ ਮਾਂ ਬਜ਼ੁਰਗ ਹੋ ਗਈ ਹੈ ਅਤੇ ਪੁੱਤ ਖਿਦਮਤ ਕਰ ਰਿਹਾ ਮਾਂ ਦੀ ਕਦੇ ਉਹਦੇ ਪੈਰ ਝੱਸਦਾ ਅਤੇ ਕਦੇ ਸਿਰ ਝੱਸਦਾ ਧਿਆਨ ਦੇਣਾ ਹੋਣਹਾਰ ਬੱਚਾ ਹੈ ਖਿਦਮਤ ਗੁਜ਼ਾਰ ਹੈ ਮਾਂ ਬਜ਼ੁਰਗ ਹੋ ਗਈ ਮਾਂ ਨੂੰ ਕੁਛ ਬਚਪਨ ਦੀਆਂ ਗੱਲਾਂ ਵੀ ਯਾਦ ਕਰਾਉਂਦਾ ਜ਼ਰਾ ਧਿਆਨ ਦੇਣਾ ਇੱਕ ਇੱਕ ਲਫ਼ਜ਼ ਇੱਕ ਇੱਕ ਲਾਈਨ ਸੁਣਨ ਵਾਲੀ ਹੈ ਇਸੇ ਕਰਕੇ ਕਿਹਾ ਕਿ ਤੁਸੀਂ ਲਾਈਟਾਂ ਲਵਾ ਦਿਓ ਪੰਡਾਲ ਦੀਆਂ ਮੈਨੂੰ ਵੀ ਥੋੜ੍ਹਾ ਪਤਾ ਲੱਗਣਾ ਚਾਹੀਦਾ ਕੌਣ ਕੌਣ ਬੈਠਾ ਚਾਹੇ ਇਹਨੂੰ ਘੁਮਾ ਦਿਓ ਤੋ ਇੱਧਰ ਕਰ ਦਿਓ ਤੋ ਉੱਧਰ ਕਰ ਦਿਓ ਸੌਦਾ ਇੱਕ ਵਜੇ ਪਹਿਲਾਂ ਮਾਂ ਦੀ ਗੱਲ ਪੂਰੀ ਕਰੀ ਮੈਂ ਦੀਨ ਦੀ ਆਪਣਾ ਵਾਲ ਦੇ ਈਮਾਨ ਵੀ ਤੇਰੇ ਕੋ ਮੈਂ ਦੀਨ ਦੀ ਆਪਣਾ ਵਾਲ ਦੇ ਈਮਾਨ ਵੀ ਤੇਰੇ ਕੋ ਕੁਰਬਾਨ ਹੈ ਤੇਰੇ ਤੋਂ ਆਪਣਾ
ਤੈਨੂੰ ਕੋਈ ਗੱਲ ਦੱਸਾਂ, ਮੈਂ ਕਰਜ਼ ਕਦੇ ਨਹੀਂ ਦੇ ਸਕਦਾ ਤੇਰੇ ਦੁੱਧ ਦੀਆਂ ਘੁੱਟਾਂ ਦਾ, ਨੇਰੇ ਨੇਰੇ ਨਜ਼ਰ ਆ ਰਿਹਾ ਬਾਈ, ਤੁਸੀਂ ਤਾੜੀਆਂ ਵਜਾ ਕੇ ਦੱਸੋ ਕਿ ਬੈਠੇ। ਅੱਛਾ ਸੁਣੋ ਜ਼ਰਾ, ਮੈਂ ਕਰਜ਼ ਕਦੇ ਨਹੀਂ ਦੇ ਸਕਦਾ ਤੇਰੇ ਦੁੱਧ ਦੀਆਂ ਘੁੱਟਾਂ ਦਾ, ਬਾਹਰੋਂ ਲਿਪੜ ਕੇ ਆਏ ਦੇ ਮੇਰੇ ਪਈਆਂ ਘੁੱਟਾਂ ਦਾ, ਮਾਂ ਦੇ ਹੱਥ ਦੀ ਘੁੱਟ ਕਿਹਨੇ ਕਿਹਨੇ ਖਾਧੀ ਹੈ, ਅਗਲੀ ਗੱਲ ਸੁਣੋ। ਮਾਂ ਤੂੰ ਮੈਨੂੰ ਬੜਾ ਬਣਾਸ ਮਾਰ ਕੇ ਨਾ, ਮੇਰਾ ਸਿਰ ਸੁਰਵਾ ਕੇ ਚੀਰ ਕੱਢ ਕੇ ਕਾਫੀ ਸਾਰਾ ਤੇਲ ਵੀ ਲਾਉਂਦੀ ਮੇਰੇ ਸਿਰ 'ਚ ਤਾਂ ਚੋਪੜ ਕੇ ਚੰਗੀ ਤਰ੍ਹਾਂ, ਤੇ ਫਿਰ ਮੇਰੇ ਸੁਰਮਾ ਪਾਉਂਦੀ ਪੂਛਾਂ ਵਾਲਾ, ਫਿਰ ਮੇਰੇ ਕਾਲਾ ਟਿੱਕਾ ਲਾਉਂਦੀ, ਫਿਰ ਮੈਨੂੰ ਕਹਿੰਦੀ ਜਾ ਪੁੱਤਰਾ ਖੇਡਿਆ। ਮਾਂ ਮੈਂ 2 ਘੰਟੇ ਬਾਅਦ ਜਦੋਂ ਖੇਡ ਕੇ ਆਉਂਦਾ ਸੀ ਨਾ, ਮੇਰੇ ਸਿਰ 'ਚ ਵੀ ਮਿੱਟੀ, ਕੰਨਾਂ 'ਚ ਵੀ ਮਿੱਟੀ, ਪੈਰਾਂ 'ਚ ਔਰ ਕੱਪੜੇ ਵੀ ਨਿਬੜੇ ਹੋਏ, ਗਲਾਵੇਂ 'ਚ ਵੀ ਮਿੱਟੀ, ਤੇ ਜਿੱਦਾਂ ਤੂੰ ਮੈਨੂੰ ਪਹਿਲਾਂ ਸ਼ਿੰਗਾਰ ਕੇ ਭੇਜਦੀ ਸੀ ਆਉਂਦੇ ਨੂੰ ਸੰਵਾਰਦੀ ਵੀ ਸੀ। ਜਦ ਕਿਤੇ ਮੇਰੇ ਜ਼ਿਆਦਾ ਵੱਜ ਜਾਂਦੀਆਂ ਸੀ, ਮੈਂ ਬਹੁਤਾ ਰੋਣ ਲੱਗ ਜਾਂਦਾ ਸੀ, ਫਿਰ ਤੂੰ ਇੱਕ ਕੰਮ ਹੋਰ ਕਰਦੀ ਸੀ, ਤੂੰ ਮੈਨੂੰ ਆਪਣੇ ਗਲ ਦੇ ਨਾਲ ਲਾ ਕੇ ਆਪ ਹੀ ਰੋਣ ਲੱਗ ਜਾਂਦੀ ਸੀ। ਆਹਾ, ਮੈਂ ਕਰਜ਼ ਕਦੇ ਨਹੀਂ ਦੇ ਸਕਦਾ ਤੇਰੇ ਦੁੱਧ ਦੀਆਂ ਘੁੱਟਾਂ ਦਾ, ਬਾਹਰੋਂ ਲਿਪੜ ਕੇ ਆਏ ਦੇ ਮੇਰੇ ਪਈਆਂ ਘੁੱਟਾਂ ਦਾ, ਸੁਣ ਬੈਸ, ਫਿਰ ਆਪੇ ਅੰਮੀਏ ਰੋ ਪੈਣਾ ਮੈਨੂੰ ਗਲ ਨਾਲ ਲਾ ਕੇ ਕਹਿਣਾ, ਫਿਰ ਆਪੇ ਅੰਮੀਏ ਰੋ ਪੈਣਾ ਮੇਰੇ ਸੋਹਣੇ ਪੁੱਤਰਾ ਨਾਲ ਵਾਰਦਾਨ ਮੈਂ ਤੇਰੇ ਕੋ, ਕੁਰਬਾਨ ਹੈ ਤੇਰੇ ਤੋਂ, ਕੁਰਬਾਨ ਹੈ ਤੇਰੇ ਤੋਂ, ਰੱਬਾ ਛੇਤੀ ਬਾਣੀ, ਕਿਸੇ ਦੀ ਬਾਣਾ ਪਿਛੋੜੀ, ਉਹ ਦੁੱਖ ਰੋ ਰੋ ਸੁਣਨਾ ਜੀ। ਵੰਗਾਂ ਛਕਦੀਆਂ, ਵੰਗਾਂ ਜਾਂ ਕੁਛ ਹੋਰ ਸੁਣਨਾ, ਚੜ ਗਈ ਵੀ ਤੇਰੇ ਨਾਮ ਵਾਲੀ ਆਓ।
ਗੁਰੂ ਨਾਨਕ ਤੇ ਇਹ ਰਾਮ ਵਾਲੀ ਸ਼ਰਾਬ ਕਿਹੜੀ ਹੈ ਅਫਲਾਕ ਸੇ ਖੇਚੀ ਜਾਤੀ ਹੈ ਸੀਨੋ ਮੇ ਦਬਾਈ ਜਾਤੀ ਹੈ ਤੌਹੀਦ ਕੀ ਮੈਂ